प्रिया अरोड़ा, आज हम खड़े हैं डेरा सच्चा सौदा के बाहर और लगातार सूत्रों के हवाले से जान रहे हैं कि उनका डेरा सच्चा सौदा के बारे में क्या कहना है। तो आइए जानते हैं एक और डेरा सच्चा सौदा के श्रद्धालु से कि वो डेरा सच्चा सौदा के बारे में क्या कहते हैं। नमस्कार अंकल। नमस्कार जी। अंकल, कितना टाइम हो गया आपको डेरा सच्चा सौदा में आते हुए? 30-32 साल हो गए जी। 30-32 साल काफ़ी लंबा समय ਹੁੰਦਾ ਆ। ਹਾਂਜੀ। ਤਾਂ ਤੁਸੀਂ ਕਿਉਂ ਆਉਂਦੇ ਹੋ ਡੇਰਾ ਸੱਚਾ ਸੌਦਾ ਵਿੱਚ? ਕੀ ਮਿਲਦਾ ਹੈ ਤੁਹਾਨੂੰ ਡੇਰਾ ਸੱਚਾ ਸੌਦਾ ਵਿੱਚ ਆ ਕੇ? ਇਹਦੇ 'ਚ ਸਾਨੂੰ ਜੀ ਇਹਨਾਂ ਸੰਤਾਂ ਦਾ ਸਾਥ ਮਿਲਦਾ, ਅੱਛੇ ਟਾਈਮ 'ਚ ਵੀ ਮਾੜੇ ਸਮੇਂ 'ਚ ਵੀ ਸਾਨੂੰ ਇਹਨਾਂ ਦਾ ਬਹੁਤ ਤਕੜਾ ਸਾਥ ਮਿਲਦਾ ਜੀ। ਡੇਰਾ ਸੱਚਾ ਸੌਦਾ ਵਿੱਚ ਮਹਿਲਾਵਾਂ ਦੇ ਪ੍ਰਤੀ ਕੀ ਮਾਹੌਲ ਹੈ ਡੇਰਾ ਸੱਚਾ ਸੌਦਾ ਦਾ? ਦੇਖੋ ਜੀ, ਮੈਂ ਤਾਂ ਇੱਕੋ ਗੱਲ ਜਾਣਦਾ ਵੀ ਇਹ ਸਾਡੇ ਪੂਰਨ ਗੁਰੂ ਨੇ, ਠੀਕ ਆ। ਸਾਡਾ ਇਹਨਾਂ ਦੇ ਬਹੁਤ ਤਕੜਾ ਵਿਸ਼ਵਾਸ ਹੈ ਤੇ ਬਾਕੀ ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਮਾਲਕ ਸਾਡਾ ਵਿਸ਼ਵਾਸ ਬਣਾਈ ਰੱਖੇ। ਤੁਸੀਂ ਡਰੈਸ ਪਾਈ ਹੋਈ ਹੈ ਗ੍ਰੀਨਸ, ਤੁਸੀਂ ਡਰੈਸ ਪਾਈ ਹੋਈ ਹੈ ਜਿਹੜੀ ਹਾਂਜੀ। ਗ੍ਰੀਨਸ ਵੈਲਫੇਅਰ ਫੋਰਸ ਵਿੰਗ ਦੀ ਡਰੈਸ ਆ ਇਹ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਆ? ਇਹ ਕੀ ਕੰਮ ਕਰਦੀ ਹੈ ਇਹ ਜੀ ਆਪਣਾ ਭਲਾਈ ਦੇ ਹੀ ਕੰਮ ਕਰਦੀ ਹੈ, ਹੋਰ ਇਹਦਾ ਕੋਈ ਮਤਲਬ ਨਹੀਂ। ਇਹਨੂੰ ਪਾ ਕੇ ਸੱਚ ਕਹਿਣਾ, ਸੱਚੇ ਹੀ ਰਹਿਣਾ, ਹਰ ਕਦਮ ਸੱਚਾਈ ਦਾ ਪੱਟਣਾ, ਠੀਕ ਹੈ ਜੀ। ਇਹ ਇਹਦਾ ਮਕਸਦ ਹੈ। ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹੋਗੇ ਜਿਨ੍ਹਾਂ ਨੇ ਡੇਰਾ ਸੱਚਾ ਸੌਦਾ ਨੂੰ ਸਿਰਫ ਮੀਡੀਆ ਦੇ ਥਰੂ ਵੇਖਿਆ ਆ, ਮੀਡੀਆ ਦੇ ਥਰੂ ਦੇਖਿਆ ਆ ਡੇਰਾ ਸੱਚਾ ਸੌਦਾ ਨੂੰ? ਦੇਖੋ ਜੀ, ਉਹ ਫਿਰ ਉਹਨਾਂ ਦਾ ਆਪਣਾ ਖਿਆਲ ਆ, ਪਰ ਜਿਹੜਾ ਸਾਡਾ ਖਿਆਲ ਆ ਉਹ ਤਾਂ ਬਿਲਕੁਲ ਵਿਸ਼ਵਾਸੀ ਖਿਆਲ ਆ। ਠੀਕ ਹੈ ਜੀ, ਧੰਨਵਾਦ।